ਕੁੜੇ ਗੁੱਡੀ, ਹਾਂ ਬੇਬੇ, ਰੋਟੀ ਲਿਆ ਤੇਰੇ ਬਾਪ ਨੂੰ। ਲਿਆਉਣੀ ਆ ਬੇਬੇ। ਲੈ ਬਾਪੂ ਰੋਟੀ ਖਾ ਲਾ, ਚਟਨੀ ਬਹੁਤ ਸਵਾਦ ਬਣਾਈ ਆ ਮੈਂ। ਧੀਏ, ਤੇਰੇ ਹੱਥੀ ਤਾਂ ਰੁੱਖੀ ਰੋਟੀ ਵੀ ਸਵਾਦ ਲੱਗਦੀ ਹੈ। ਅੱਜ ਪੈਸੇ ਖੁੱਲੇ ਹੈ ਨਹੀਂ ਸੀ, ਇਸ ਕਰਕੇ ਸਬਜ਼ੀ ਨਹੀਂ ਬਣਾਈ। ਹੋ ਚੱਲ ਕੋਈ ਨਾ, ਢਿੱਡ ਤਾਂ ਪਰ ਨਹੀਂ ਹੈ। ਗੁੱਡੀ, ਜਾ ਪਾਣੀ ਲਿਆ ਤੇਰੇ ਬਾਪੂ ਵਾਸਤੇ। ਲਿਆਉਣੀ ਆ। ਗੁੱਡੀ ਦੇ ਬਾਪੂ, 2.5 ਮਹੀਨੇ ਰਹਿ ਗਏ ਗੁੱਡੀ ਦੇ ਵਿਆਹ 'ਚ। ਬੱਚੇ ਦਿਨਾਂ ਦਾ ਕੀ ਹੈ, ਪਿੰਡ 'ਚ ਆ ਜਾਂਦੇ ਆ। ਹੁਣ ਆਪਾਂ ਗਹਿਣੇ ਗੱਟੇ ਤਾਂ ਬਣਾ ਰੱਖੇ ਆ, ਅਤੇ ਬਾਕੀ ਸਮਾਨ? ਓਏ ਇਤਕੀ ਸੁੱਖ ਨਾਲ, ਨਰਮਾ ਬਹੁਤ ਵਧੀਆ, ਝੋਟੇ ਦੇ ਸਿਰ ਵਰਗਾ ਨਰਮ ਹੈ। ਨਰਮਾ ਵੇਚ ਕੇ ਆਪਾਂ ਸਮਾਨ ਲੈ ਲਾਂਗੇ। ਦਿਹਾੜੀਆ ਲੈ ਜਾ ਕਰ ਭਾਈ, ਸਾਰਾ ਦਿਨ ਇਕੱਲਾ ਹੀ ਖਪੀ ਜਾਂਦਾ, ਧੁੱਪ ਨਹੀਂ ਦੇਖਦਾ, ਛਾਂ ਨਹੀਂ ਦੇਖਦਾ। ਓ ਬੇਬੇ, ਕੰਮ ਤਾਂ ਬੰਦੇ ਦਾ ਕਰਮ ਹੁੰਦਾ ਹੈ। ਉਹਨੂੰ ਪੁੱਤੇ ਦੀ ਜੱਟਾਂ ਦੀ ਤਾਂ ਜੋਣ ਹੀ ਬੁਰੀ ਹੈ, ਸਾਰਾ ਦਿਨ ਮਿਹਨਤ ਕਰਦੇ ਹਾਂ ਤਾਂ ਵੀ ਰੋਟੀ ਰੱਜਵੀਂ ਨਹੀਂ ਮਿਲਦੀ। ਗੁੱਡੀ, ਰੋਟੀ ਲੈ ਕੇ ਆ ਤੇਰੇ ਬਾਪੂ ਲਈ। ਲੈ ਬਾਪੂ ਰੋਟੀ, ਇਹ ਤਾਂ ਤੈਨੂੰ ਖਾਣੀ ਹੀ ਪਊਗੀ। ਖਾ ਲੈ ਪੁੱਤ ਰੋਟੀ ਰੱਜ ਕੇ, ਜੇ ਢਿੱਡ ਨਹੀਂ ਭਰੇਗਾ ਕੰਮ ਕਿੱਥੋਂ ਕਰੇਗਾ। ਲੈ ਕੁੜੇ, ਮੈਂ ਕਾਲੇ ਕੋ ਦਾਲ ਲੈ ਕੇ ਆਈ ਆ, ਪਰਮਣੇ ਤਾਂ ਚਟਨੀ ਦੇਖ ਕੇ ਸਾਰਾ ਘਰ ਸਿਰ ਤੇ ਚੱਕ ਲੈਣਾ। ਲੈ ਬੇਬੇ, ਆ ਤਾਂ ਤੂੰ ਬਾਲੇ ਹੀ ਵਧੀਆ ਕੀਤਾ, ਪਰਮ ਤਾਂ ਸਕੂਲੋਂ ਆਉਣ ਵਾਲਾ ਹੀ ਹੈ। ਕੀ ਗੱਲ, ਅੱਜ ਮੇਰਾ ਪੁੱਤ ਗੁੱਸੇ ਲੱਗਦਾ ਹੈ? ਤੁਸੀਂ ਲੋਕਾਂ ਨੇ ਮੇਰੀ ਕੁੱਤੇ ਨਾਲ ਮਾੜੀ ਜੂਣ ਕਰ ਰੱਖੀ ਆ। ਪਰ ਗੱਲ ਵੀ ਕੀ ਹੋਈ ਹੈ, ਦੱਸ ਵੀ। ਸਾਰੇ ਸਕੂਲ 'ਚ ਵਧੀਆ ਨੰਬਰ ਕੌਣ ਲੈਂਦਾ? ਮੇਰਾ ਪਰਮ ਪੁੱਤ। ਸਭ ਤੋਂ ਸੋਹਣੀ ਲਿਖਾਈ ਕਿਹਦੀ ਆ? ਮੇਰੇ ਵੀਰ ਦੀ। ਸਭ ਤੋਂ ਵਧੀਆ ਖੇਡਾਂ 'ਚ ਨੰਬਰ ਕੌਣ ਲੈਂਦਾ? ਮੇਰਾ ਪਰਮ ਪੁੱਤਰ। ਪਰ ਪੁੱਤ, ਤੂੰ ਮੈਨੂੰ ਐਂ ਤਾਂ ਦੱਸ ਵੀ ਅੱਜ ਗੁੱਸੇ ਕਿਉਂ ਮੇਰੀ ਡੱਡ? ਗੁੱਸੇ ਨਾ ਹੋਵਾਂ, ਹੱਦ ਤੋਂ ਵੱਧ ਹੋ ਚੁੱਕੀ ਆ ਮੰਮੀ। ਗੱਲ ਵੀ ਦੱਸ ਹੁਣ। ਤੂੰ ਚੁੱਪ ਕਰ ਸੂਸਨੀਏ, ਕਿੰਨੇ ਦਿਨ ਹੋ ਗਏ ਮੈਂ ਰੁਕੀਆਂ ਰੋਟੀਆਂ ਲੈ ਕੇ ਜਾਣਾ ਸਕੂਲ ਨੂੰ, ਲੁੱਕ ਲੁੱਕ ਕੇ ਖਾਣੀਆਂ ਪੈਂਦੀਆਂ, ਸਾਰੇ ਜਵਾਕ ਪਰੌਂਠੇ ਲੈ ਕੇ ਆਉਂਦੇ ਆ, ਸੁੱਕੀਆਂ ਰੋਟੀਆਂ ਖਾ ਕੇ ਮੈਂ ਅਥਲੀਟ ਬਣੂੰਗਾ। ਕੁੜੇ ਗੁੱਡੀ ਪੁੱਤ, ਤੂੰ ਪਰੌਂਠੇ ਕਿਉਂ ਨਹੀਂ ਲਾ ਕੇ ਦਿੱਤੇ? ਬੇਬੇ, ਗਲਤੀ ਹੋ ਗਈ। ਗਲਤੀ ਹੋ ਗਈ ਨਾਲੇ ਹੋਰ, ਮੇਰੀ ਜਿਹੜੀ ਬੇਇੱਜ਼ਤੀ ਹੋਈ ਉਹਦਾ ਹਰਜਾਨਾ ਕੌਣ ਭਰੂਗਾ? ਚੱਲ ਛੱਡ, ਕੱਲ੍ਹ ਤੋਂ ਮੈਂ ਮੇਰੇ ਪੁੱਤ ਨੂੰ ਪਰੌਂਠੇ ਆਪ ਲਾ ਕੇ ਦਿਆ ਕਰੂੰ। ਰਹਿੰਦੇ ਮੰਮੀ, ਸਵਾਦ ਤਾਂ ਗੁੱਡੀ ਬਣਾਉਂਦੀ ਆ। ਚਲੋ ਆ ਜਾਓ ਬਾਦਸ਼ਾਹ, ਮੈਂ ਅੱਜ ਤੁਹਾਨੂੰ ਮਲਾਈ ਨਾਲ ਰੋਟੀ ਖਵਾਉਂਗੀ। ਖਾ ਲੈਨੇ ਆ, ਨਾ ਆਪਾਂ ਨਾਰਾਜ਼ ਹੋਈਏ ਨਾ ਕਿਸੇ ਨੂੰ ਹੋਣ ਦਈਏ। ਅੱਜ ਮੇਰੇ ਪੁੱਤ ਨੂੰ ਰੋਟੀ ਮੈਂ ਆਪਦੇ ਹੱਥ ਨਾਲ ਖਵਾਉਂਗੀ। ਰਹਿਣ ਦੋ ਮੰਮੀ ਜੀ, ਸਵਾਦ ਤਾਂ ਗੁੱਡੀ ਦੇ ਹੱਥਾਂ ਦਾ ਆਉਂਦਾ। ਨਾਜਰਾ, ਕਈ ਦਿਨਾਂ ਤੋਂ ਦੇਖਦੀ ਆ, ਤੂੰ ਬੋਲਦਾ ਕਿਉਂ ਨਹੀਂ? ਚੁੱਪ ਚਪੀਤਾ ਰਹਿਣਾ। ਕੁਛ ਨਹੀਂ ਬੇਬੇ, ਚਿੱਤ ਜਾ ਢਿੱਲ ਹੈ। ਤੂੰ ਮੇਰੀ ਗੱਲ ਸੁਣ, ਕਰਜ਼ੇ ਤਾਂ ਚੜੇ ਉਤਰੀ ਰਹਿੰਦੇ ਨੇ। ਬੇਬੇ, ਮੈਂ ਵੀ ਤਾਂ ਇਹਨਾਂ ਨੂੰ ਇਹੀ ਗੱਲ ਹੀ ਕਹਿੰਦੀ ਹੈ, ਤੂੰ ਆਪਣੀਆਂ ਸਾਰੀਆਂ ਤਿਆਰ ਨੇ, ਰਹੀ ਗੱਲ ਸਮਾਨ ਦੀ, ਸਮਾਨ ਆਪਾਂ ਨਰਮਾ ਵੇਚ ਕੇ ਦੇ ਦਿਆਂਗੇ। ਧੀਆਂ ਦੇ ਕਾਰਜ ਤਾਂ ਆਪ ਮਾਲਕ ਨਾਲ ਖੜ ਕੇ ਕਰਦਾ ਹੈ। ਮੈਂ ਵੀ ਲੈਣੀ ਪਊ, ਜਵਾਕ ਦੁੱਧ ਬਿਨਾਂ ਬਿਰਬਿਰ ਕਰਦੇ ਨੇ। ਕੋਈ ਗੱਲ ਨੀ, ਮੈਂ ਦੋਜੀ ਤੋਂ ਦੁੱਧ ਲੈ ਲਿਆ ਕਰੂੰਗੀ। ਪਾਪੇ ਧਾਰ ਚੋਲਾ। ਰਹਿਣ ਦੇ ਕੁੜੀਏ, ਮੈਂ ਆਪੀ ਚੋਲੂ, ਤੇਰੇ ਐਵੇਂ ਕੋਈ ਸੱਟ ਫੇਟ ਮਾਰੂਗੀ। ਨਾ ਗੁੱਡੀ ਪੁੱਤ, ਮੈਂ ਹੱਥ ਨੇ ਦੋਜੀ ਤੋਂ ਦੁੱਧ ਲੈ ਲੂੰਗੀ, ਇਹ ਤਾਂ ਮਰਜ਼ੀ ਦੀ ਮਾਲਕਣ ਹੈ, 3 ਦਿਨ ਹੋ ਗਏ ਟੱਪੀ ਜਾਂਦੀ ਹੈ। ਉੱਠ ਪੁੱਤ, ਮਾਂਜਾ ਕਾਲਡਾ ਕਰ। ਹੋਰ, ਜਦੋਂ ਤੂੰ ਚੁੱਪ ਹੋ ਜਾਂਦਾ ਨਾ ਤਾਂ ਸਾਰੇ ਜਵਾਕ ਚੁੱਪ ਹੋ ਜਾਂਦੇ ਨੇ। ਤੁਹਾਨੂੰ ਵਹਿਮ ਹੈ, ਮੈਨੂੰ ਕੋਈ ਫਿਕਰ ਨਹੀਂ। ਪਾਪੇ, ਮੈਂ ਕੱਪੜੇ ਸੀ ਕੇ ਤੇਰਾ ਸਾਰਾ ਕਰਜ਼ਾ ਲਾਉਂਗੀ, ਅਸੀਂ ਸਾਰੇ ਤੇਰੇ ਨਾਲ ਆ। ਇਹੋ ਜੀ ਧੀ ਤਾਂ ਕਿਸੇ ਕਰਮ ਵਾਲਿਆਂ ਨੂੰ ਸਲੱਗ ਮਿਲਦੀ ਹੈ। ਉੱਠ ਪੁੱਤ, ਹੌਸਲਾ ਕਰ, ਕੰਮ ਕਰ।
ਦੇਸ਼ਵੀਰ ਕਾਲਾ ਵੋਟਾਂ ਡੀਜ਼ਲ ਦਾ ਭਾਅ ਤਾਂ ਸਮਾਨ ਨੂੰ ਚੜ ਗਿਆ, ਸਾਲਾ ਫਸਲ ਦਾ ਰੇਟ ਉਹੀ ਹੈ। ਜੱਟਾਂ ਨੂੰ ਤਾਂ ਤਹਿ ਚਾਰੇ ਪਾਸੇ ਮਾਰਾਂ ਨੇ, ਉੱਪਰੋਂ ਰੱਬ ਵੀ ਸਰਕਾਰਾਂ ਵਰਗਾ ਹੋ ਗਿਆ। ਉਹ ਬਾਈ ਜੇ ਕਿਤੇ ਰੱਬ ਮੈਨੂੰ ਮਿਲ ਜੇ ਨਾ, ਪਹਿਲਾਂ ਤਾਂ ਲਵਾਂ ਉਹਦੀ ਕੁੜੀ ਨਾਲ ਫੇਰੇ, ਫਿਰ ਘੜੀਸ ਕੇ ਮੇਰੇ ਸਾਲੇ ਦੇ ਨੂੰ ਪੁੱਛਾਂ ਵੀ ਜੱਟਾਂ ਦੇ ਲੇਖ ਲਿਖਣ ਲੱਗੇ ਤੇਰਾ ਧਿਆਨ ਕਿੱਥੇ ਸੀ। ਸਹੀ ਕਹਿਣਾ ਬਾਈ, ਪਿਛਲੇ ਸਾਲ ਦੇਖ ਲਓ ਗੜਿਆਂ ਨੇ ਕਿੰਨਾ ਨੁਕਸਾਨ ਕਰਿਆ। ਹਾਂ ਬਾਈ, ਟੈਲੀਵਿਜ਼ਨ ਵਾਲੇ ਸਾਲੇ ਕਹਿਣ ਦੇਖੋ ਖੂਬਸੂਰਤ ਨਜ਼ਾਰਾ, ਮੇਰਾ ਜੀ ਕਰੇ ਸਾਲੇ ਨੂੰ ਟੈਲੀਵਿਜ਼ਨ ਚੋਂ ਬਾਹਰ ਕੱਢ ਕੇ ਲਫੇੜੇ ਲਾਵਾਂ। ਜੱਟਾਂ ਦੀ ਵਿਚਾਰਾਂ ਦੀ ਫਸਲ ਮਰ ਗਈ, ਇਹਨਾਂ ਨੂੰ ਮੇਰੇ ਸਾਲਿਆਂ ਨੂੰ ਨਜ਼ਾਰਾ ਆਵੇ। ਜਿੰਨੀ ਮੰਗੀ ਨੇ ਨਰਮਾ ਜਮਾਂ ਹੀ ਹਾਣਿਆ। ਤੈ ਸਾਰੇ ਪਾਸੇ ਇਹੀ ਹਾਲ ਹੈ। ਲੈ ਮੈਂ ਚੱਲਿਆ ਸ਼ਹਿਰ ਨੂੰ, ਸਪਰੇਅ ਇਸ ਵਾਰੀ ਜਲਦੀ ਕਰਨੀ ਪਊ। ਚੰਗਾ ਬਾਈ ਚੰਗਾ। ਕਿਸੇ ਪਾਸੇ ਸਾਲਾ ਸੁੱਖ ਦਾ ਸਾਹ ਨਹੀਂ, ਜਿਵੇਂ ਕਿਸੇ ਦੀ ਨਜ਼ਰ ਹੀ ਲੱਗ ਗਈ ਹੋਵੇ ਨਰਮੇ ਨੂੰ। ਹੁਣ ਤਾਂ ਰੱਬ ਦੀ ਕੁੜੀ ਨਾਲ ਫੇਰੇ ਲੈਣੇ ਬਣਦੇ ਨੇ। ਕੀ ਗੱਲ ਹੋ ਗਈ ਗੁੱਡੀ ਦੇ ਬਾਪੂ, ਤੁਸੀਂ ਸਵੇਰ ਦੇ ਉਦਾਸ ਬੈਠੇ ਹੋ। ਨਰਮੇ ਨੂੰ ਚਿੱਟੀ ਮੱਖੀ ਲੱਗੀ ਹੈ, ਮੈਥੋਂ ਨਹੀਂ ਦੇਖੀ ਜਾਂਦੀ ਬਰਬਾਦ ਹੁੰਦੀ ਫਸਲ। ਆਪਣੀਆਂ ਸਾਰਿਆਂ ਦੀਆਂ ਆਸਾਂ ਸੀ ਨਰਮੇ ਦੇ ਉੱਤੇ। ਬਾਪੂ ਇਹਦਾ ਕੋਈ ਇਲਾਜ ਨਹੀਂ? ਕਿਉਂ ਨਹੀਂ, ਹੈਗਾ ਇਲਾਜ ਬਾਪੂ, ਦਵਾਈ ਛਿੜਕ ਦੋ। ਦਵਾਈ ਵਾਸਤੇ ਪੈਸਾ ਚਾਹੀਦਾ ਧੀਏ, ਬਹੁਤ ਮਹਿੰਗੀ ਹੈ ਦਵਾਈ। ਪੁੱਤ ਕਿਸੇ ਤੋਂ ਆਧਾਰ ਸੁਧਾਰ ਫੜ ਲੈ, ਫਸਲ ਆਈ ਤੋਂ ਮੁੜ ਦਾਂਗੇ। ਪਹਿਲਾਂ ਵਾਲੇ ਤਾਂ ਮੁੜੇ ਨੀ, ਆਏ ਕੌਣ ਦਿੰਦਾ ਬੇਬੇ ਧਾਰ? ਮੇਰਾ ਤਾਂ ਜੀ ਕਰਦਾ ਕੁਛ ਖਾ ਕੇ ਮਰ ਜਾਵਾਂ। ਮੈਥੋਂ ਨੀ ਦੇਖੀ ਜਾਂਦੀ ਆਪਣੀ ਫਸਲ ਖਤਮ ਹੋ ਜਾਊਗੀ, ਆਪਣੀ ਫਸਲ ਖਤਮ ਹੋ ਜਾਊਗੀ। ਬਾਪੂ ਆ ਫੜ ਵਿਆਹ ਵਾਲੇ ਗਹਿਣੇ, ਜੇ ਇਹਨਾਂ ਚੋਂ ਇੱਕ ਅੱਧੀ ਟੂਮ ਵੇਚ ਕੇ ਦਵਾਈ ਆਉਂਦੀ ਆ ਤਾਂ ਤੂੰ ਲੈ ਆ। ਨਹੀਂ ਧੀਏ, ਦਵਾਈ ਬਹੁਤ ਮਹਿੰਗੀ ਹੈ, ਇੱਕ ਅੱਧੀ ਟੂਮ ਨਾਲ ਦਵਾਈ ਨਹੀਂ ਆਉਂਦੀ, ਰੇ ਦੇ ਵੀ ਪੈਸੇ ਦੇਣੇ ਨੇ। ਫਿਰ ਬਾਪੂ ਤੂੰ ਸਾਰੇ ਗਹਿਣੇ ਰੱਖ ਲਾ। ਤੂੰ ਪਾਗਲ ਹੋ ਗਈ ਹੈ, ਤੇਰਾ ਵਿਆਹ ਤਰਿਆ ਹੋਇਆ। ਫਸਲ ਬਚ ਜੂ, ਵਿਆਹ ਦਾ ਕੀ ਹੈ, ਇਹ ਤਾਂ ਫੇਰ ਹੋ ਜੂ, ਜੇ ਹੁਣ ਨਾ ਹੋਇਆ ਫੇਰ ਹੋ ਜੂ, ਮੈਨੂੰ ਕੋਈ ਕਾਲੀ ਨਹੀਂ ਜਾਣਦੀ। ਪੁੱਤਾਂ ਗੁੱਡੀ ਸਹੀ ਕਹਿੰਦੀ ਹੈ, ਵਿਆਹ ਤਾਂ 6 ਮਹੀਨੇ ਬਾਅਦ ਹੋ ਜੂਗਾ। ਤੁਸੀਂ ਹੁਣ ਸੌਂ ਜਾਓ, ਸਵੇਰੇ ਇਹ ਗਹਿਣੇ ਸੁਨਹਿਰੇ ਨੂੰ ਦੇ ਕੇ ਫਸਲ ਬਚਾ ਲਓ, ਵਿਆਹ ਤਾਂ ਫੇਰ ਕਰ ਲਾਂਗੇ। ਕਰ ਲਓ ਘਿਓ ਨੂੰ ਭਾਂਡਾ, ਜਿਹੜੀ ਦਵਾਈ ਸਰਕਾਰ ਦੀ ਸਿਫਾਰਸ਼ 'ਤੇ ਖਰੀਦੀ ਸੀ ਉਹ ਨਕਲੀ ਨਿਕਲੀ, ਮੇਰਾ ਬਾਪੂ ਤਾਂ ਮੰਜੇ ਤੋਂ ਹੀ ਨਹੀਂ ਉੱਠਦਾ। ਹੋਰ ਸਾਲੀ ਦਵਾਈ ਨੇ ਕੋਈ ਅਸਰ ਹੀ ਨਹੀਂ ਕੀਤਾ, ਉਹ ਸਾਰੇ ਨਰਮੇ ਤਬਾਹ ਹੋ ਗਏ, ਰੋਲੋ ਹੁਣ ਸਰਕਾਰ ਨੂੰ। ਆਹ ਮੇਰੇ ਸਾਲੇ ਦਾ ਜਿਹੜਾ ਗਰੀਬ ਗੁਰਬੇ ਨਾਲ ਕਰੂਗਾ ਨਾ ਭੋਗੂਗਾ। ਸਹੀ ਕਿਹਾ ਵੀਰਿਆ, ਆਪਣੇ ਪਿੰਡ ਵਾਲਾ ਸਰਪੰਚ ਦੇਖ ਲੈ, ਸਾਮਲਾਟ ਦੱਬੀ, ਬੜੇ ਲੋਕਾਂ ਨਾਲ ਠੱਗੀਆਂ ਮਾਰੀਆਂ, ਐਕਸੀਡੈਂਟ ਹੋ ਗਿਆ, ਸੜਕ ਤੋਂ ਖੁਰਚ ਖੁਰਚ ਕੇ ਲਾਉਣਾ ਪਿਆ। ਉਹ ਕਿਸੇ ਨੂੰ ਤਪਾ ਕੇ ਕੋਈ ਆਪ ਠੰਡਾ ਰਿਹਾ? ਆ ਨਾਜਰ ਵਿਚਾਰੇ ਦਾ ਸਾਰਾ ਨਰਮਾ ਤਬਾਹ ਹੋ ਗਿਆ, ਧੀ ਦਾ ਵਿਆਹ ਰੱਖਿਆ ਸੀ, ਕੀ ਕਰੂਗਾ ਵਿਚਾਰਾ। ਅੰਨਾ ਪੈਸਾ ਲੀਡਰਾਂ ਕੋਲ, ਨਕਲੀ ਦਵਾਈਆਂ ਬਣਾ ਕੇ ਭਲਾ ਕਿੰਨਾ ਕੁ ਮੁਨਾਫਾ ਹੋਊ ਸਾਲਿਆਂ ਨੂੰ? ਓਏ ਉਹਦੇ ਘਰ ਦੇਰ ਹੈ, ਹਨੇਰ ਨਹੀਂ, ਲੱਗੂ ਸਰਾਫ ਮੇਰੇ ਸਾਲਿਆਂ ਨੂੰ। ਆ ਮੁਆਵਜ਼ਾ ਵੀ ਦੇਖ ਲਓ ਕੀ ਦਿੱਤਾ, ਮੁਆਵਜ਼ਾ ਨਹੀਂ ਹੋਇਆ, ਸਾਲੀ ਭੀਖ ਹੋ ਗਈ, ਕੀ ਉਹ ਕਰਨਗੇ ਛੁੰਛਣਾ? ਆਉਣ ਦੇ ਵੋਟਾਂ ਮੰਗਣਾ ਜੇ ਨਾ ਸਾਲਿਆਂ ਨੂੰ ਕੁੱਟ ਕੁੱਟ ਕੇ ਭਜਾਇਆ।
ਨਾਜਰ ਕਿੱਥੇ ਗਿਆ? ਨਹੀਂ ਗੁੱਡੀ, ਕੀ ਹੋਇਆ ਬੇਬੇ? ਤੇਰਾ ਪਾਪਾ ਨੀ ਨੀ ਸੀ ਬਕੁਰੇ, ਨੀ ਭੱਜ ਕੇ ਆਓ। ਤੇਰੇ ਕੋਲੋਂ ਤਾਂ ਚਿੱਟੀ ਮੱਖੀ ਨਹੀਂ ਮਰੀ, ਮੈਨੂੰ ਕੀ ਮਾਰੇਗੀ? ਸੂਰਜ ਵਰਗੀ ਹੁੰਦੀ ਆ, ਉਹ ਤਪਦੀ ਤਾਂ ਹੈ, ਜੇ ਨਾ ਹੋਵੇ ਤਾਂ ਹਨੇਰਾ ਛਾ ਜਾਂਦਾ ਏ। ਜੇ ਕਰਜ਼ਾ ਚੜ ਗਿਆ ਤਾਂ ਇਹ ਉਤਰ ਵੀ ਜਾਊਗਾ। ਬਾਪੂ ਮੈਂ ਵੱਡਾ ਹੋ ਕੇ ਠਾਣੇਦਾਰ ਬਣੂਗਾ ਤੇ ਨਕਲੀਆਂ ਦਵਾਈਆਂ ਵੇਚਣ ਵਾਲਿਆਂ ਨੂੰ ਅੰਦਰ ਕਰੂੰਗਾ। ਮੈਂ ਨੀ ਕਰਾਉਣਾ ਵਿਆਹ ਬਾਪੂ, ਮੈਨੂੰ ਤਾਂ ਮੇਰਾ ਬਾਪੂ ਚਾਹੀਦਾ ਏ। ਤੁਸੀਂ ਮੰਗਦੇ ਨਹੀਂ ਹੋ ਇਸ ਦੇਸ਼ ਦੇ ਮਾਲਕ ਹੋ ਤੁਸੀਂ ਇਸ ਦੇਸ਼ ਦੇ। ਬਾਪੂ ਮੈਂ ਵੱਡਾ ਹੋ ਕੇ ਤੇਰਾ ਸਹਾਰਾ ਬਣੂਗਾ ਬਾਪੂ, ਆਪਾਂ ਸਾਰੇ ਰਲ ਕੇ ਇਹਨਾਂ ਪੂੰਜੀਆਂ ਬਾਜੀਆਂ ਨੂੰ ਸਬਕ ਸਿਖਾਵਾਂਗੇ। ਸਿਰ ਉੱਤੇ ਛੱਤ ਹੈ ਨੀ, ਪੈਰਾਂ ਹੇਠ ਨਾ ਜਮੀ, ਲਾਲ ਕਿਲਿਆਂ ਦਾ ਸਾਨੂੰ ਕੀ ਹੈ ਪਾ। ਉੱਠੋ ਲੋਕੋ, ਜਾਗੋ ਲੋਕੋ, ਤਿਆਗ ਦੋ ਹਨੇਰਾ, ਸਾਨੂੰ ਸੂਰਜਾਂ ਨੇ ਦਿੱਤਾ ਹੈ ਦਗਾ। ਦਗਾ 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 ਦਗਾ।